हैलो। हाँ जी, सत श्री अकाल जी सारिआं नूं। मैं हाँ गुरमीत कौर जवंदा बुटीक ते तुहाडा स्वागत है। होर दसो जी, किवें हो सारे? ठीक ठाक वधिया। लो जी, अज वाली वीडियो विच आपां तुहानूं दिखावांगे मशीन वर्क दे सूट। ते इह वाला वर्क तुसीं किसे भी फैब्रिक ते करवा सकदे हो, ठीक है जी। अगे विंटर सीजन आ रहा, तुसीं जिहड़ा गर्म कपड़े ते करवा सकदे हो। ते वीडियो विच मैं तुहानूं गर्म कपड़ा भी दिखाऊंगी, उहदे कलर वगैरह तुहानूं दिखा दूंगी। ते बाकी कोई गल नहीं, सारे कलर अपने कोले हुंदे ने। तो होर कोई सिंथेटिक फैब्रिक है जी, उत्ते करवाना चाहते हो उहदे उपर भी करवा सकते हो। सिंथेटिक फैब्रिक अपने कोले हैगा, जिस तरह क्रेप होगी, सिल्क हो गया जी, बहुत सारिया सिल्कां दी वैरायटी होगी, रा सिल्क होगी, खादी सिल्क, जो भी तुसीं बनवाउणा चाहते हो, ठीक है। बहुत सारे अपने कोले हर तरह की, अपने कोले प्लेन कपड़े की बहुत ज़्यादा वैरायटी है। कोई कॉटन पर करवाना है, जिस भी फैब्रिक पर तुसीं करवाउणा चाहते हो करवा सकते हो। चलो जी, आपां वीडियो शुरू करते हैं, सूट विखाने शुरू करते हैं। उस तो पहला मेरी रिक्वेस्ट है जी, जे तुसीं मैनूं वेखदे हो यूट्यूब चैनल पंजाबी कॉर्नर तो अजे तक सबसक्राइब नहीं करिया, प्लीज़ सबसक्राइब जरूर कर लियो। तो जे वेखदे हो जी फेसबुक पेज तो अजे तक पेज में फॉलो नहीं करिया तो फॉलो जरूर कर लियो। जिन्हें भी आपां सूट बनाउणे आ जी, सारयां दे डिजाइन तुहानूं इंस्टाग्राम के उपर मिल जाएंगे। इंस्टाग्राम का लिंक डिस्क्रिप्शन बॉक्स के है, जहाँ इतने लिखा हुआ शो हो रहा है जवंदा डॉट गुरमीत, मेरी इंस्टाग्राम की आईडी है, तुम सर्च करके भी जा सकते हो, तो अपने लिए सूट तैयार करवा सकते हो, ठीक है जी। तो चलो जी, आप वीडियो शुरू करते हैं। तो अगला एक ही है भी, तुम कितों बिलोंग करते हो, कितों बिलोंग? असी साडा पिंड हैगा जी घासीवाल डिस्ट्रिक्ट संगरूर सुनाम शहर के नेड़े आ। देखो जे तुम साडे नेड़े तेड़े हो तो बड़ा ऑर्डर हैगा, है ना, तुम कोई गल नहीं घर विजिट कर सकते हो। पर तुसी कोशिश करो जी, तुसी ऑनलाइन ही तुसी सानू ऑर्डर करो, है ना। जे कोई बड़ा ऑर्डर हैगा जां तुसी पिंड दे नेड़े तेड़े, कोई गल नहीं जी, आ सकते हो। तो काफ़ी भैणा कहिंदियां जी 2000 दी रेंज विच, 1500 दी, देखो जी इन्ने अपने कोल इन्ने घट रेंज दे विच वर्क वाले सूट नहीं हुंदे, है ना। तुसी आम भी तुहाडा गेड़ा भी पै जाए। तो सूटां दी जिहड़ी अपने कोल प्राइस है जी, कढ़ाई वाले सूटां जी 3000 तो स्टार्टिंग है, इस तों थले कोई नहीं हुंदा विद दुपट्टा, दुपट्टा ला के, ठीक है जी। तो चलो ठीक है जी, आपां वीडियो शुरू करदे हां ते सूट विखाउणे शुरू करदे हां। सब तो पहला आप दिखा दिए जी, जी अपना अगे आने वाला विंटर सीजन के फैब्रिक के काम करवा सकते हो जी। ये आपू शेड दिखा दें, तो यह हैगा जी गर्म कपड़ा, ये तो यह ना टू टोन हैगा, ठीक है। ये जो एक थ्रैड हैगा वह ब्लैक का होंगे है, ये कलर हर मिल जाएंगे, फिक्के भी है, ज़्यादातर ये डार्क कलर ही आते, उंज लाइट भी मिल जाएंगे, उंज ज़्यादा ये डार्क आते हैं जी। तो सर्दी के पहनने के लिए बहुत ज़्यादा शानदार है। तो जिस तरह हुण आपणा पशमीना हुंदा जी, उहदे विच शाइन नहीं हुंदी, है ना, इहदे विच हल्की जी शाइन है। अगली गल ए है जी, ये भी ब्रांड का, ठीक है, ये लोकल कोई देसी कंपनी का नहीं है, ये भी देसी कंपनी का नहीं जी, ये भी कंपनी का। पहला मैं तुहानूं इहदे रंग दिखा दां, जिहड़ा तुहानूं वीडियो विच नज़र आ रहा जी, ये कलर बिल्कुल परफेक्ट है, ये रैड कलर है, ठीक है। इहदा दूसरा कलर हैगा जी पिस्ता, मैं नाल हुंदे चक्की जाऊँगी, तुसीं पहले ये देख लो, ये हैगा जी रैड। दूसरा हैगा जी पिस्ता शेड, बहुत प्यारा कलर है जी, ये बिल्कुल परफेक्ट कलर आ रहे ने वीडियो विच, ये हो गया जी पिस्ता कलर। तीसरा हैगा जी मस्टर्ड कलर, ये उपर तो असं पिछले साल के लगे सूट बना, बहुत सारे बना दिते ने, यह हैगा जी मस्टर्ड कलर। विंटर सीजन में तुसी पा सकते हो जी, कोई तुहानू फंक्शन प्रोग्राम आ गए उत्थे भी पै जूगा ये, क्योंकि ये हल्की जी शाइन है, सोहना लगता पार्टी वियर सूट बन जाते हैं। ये तीजा कलर ये हो गया जी। चौथा कलर हैगा अपने को बॉटल ग्रीन कलर, जिहड़ा तुहानू पहलां दिखाया सी पिस्ता कलर है जी, ये वाला हैगा जी बॉटल ग्रीन, ठीक है। जो तुसी मैनू नाल इहदी फोटो भेजोगे, है ना, काम करवाउण दे लई, तां तुसी इवें लिखना जी बॉटल ग्रीन। कई बार फोटो है ना हर एक दे मोबाइल का हिसाब किताब हुंदा, जो तुसी मैनू सेंड करते हो जी, होर ही कलर बनिया पिया हुंदा, मैं काफ़ी बार देखिया, सानू खुद नहीं पता लगता हुंदा वी इह किहड़ा कलर आया पिया। जो तुसी जिवें इहदी फोटो भेजोगे तो बॉटल ग्रीन, जिवें मस्टर्ड की भेजोगे तो मस्टर्ड, पिस्ते की भेजोगे पिस्ता, रैड की भेजोगे रैड। मैं तुहानू सारयां दे रंग दस रही हां, नाल तुसी दिख देना भी इह रैड है इह पिस्ता है कुछ भी। लो जी, इह हैगा बॉटल ग्रीन। यह हैगा जी इहदे विच पीकॉक शेड, यानी कि मोर पंखी, मोर पंखी इहदे विच थोड़ा लाइट आ रहा, इस तो एक दो टोन डार्क ही है, जिहड़ा तुहानू वीडियो विच नज़र आ रहा इस तो एक दो टोन तुहानू डार्क ही मिलेगा, ठीक है जी। ये अपना वर्क होने के लिए गए हुए सूटों के उपर 1 वीक का टाइम लगेगा जी, सारे सूटों के उपर वर्क होकर आ जूगा, मैं मरून रह गया। तो नैक्सट हैगा जी अपने को मरून कलर, यह है नाभी, यानी कि यह रैड के नाल तुसी उलझना नहीं है, ठीक है। मैंने पहला तुहानू रैड दिखाया है, यह नाभी जिहा शेड है, बहुत सोहना शेड है भी, ठीक है। एक ये होर शेड है बहुत सोहना, एक बा ए वाला शेड है जी, ठीक है जी। ये नाल दे अपना कोले वर्क भी होके आया, ये मैं थोड़ा आइडिया हो जी वर्क करवा के किस तरह का लगता है, तुसी अपने हिसाब नाल लाइट शेड का कम, डार्क शेड का कम, जिवें तुहानू पसंद है जी उवें करवा सकते हो, ठीक है। हल्का कम करवाना है, भारी कम करवाना है, जिवें करवाना करवा सकते हो। ये वाला शेड, ये मजेंटा जिहा शेड, बहुत प्यारा शेड है भी।
ਪਤਾ ਜੀ ਇਹ ਸ਼ੇਡ ਬੇਸ਼ੱਕ ਗੂੜੇ ਨੇ ਪਰ ਪਾਏ ਹੋਏ ਗੂੜੇ ਨਹੀਂ ਲੱਗਦੇ ਕਿਉਂਕਿ ਇੱਕ ਤਾਂ ਇਹ ਜਿਹੜਾ ਆਪਾਂ ਸਰਦੀ ਦੇ ਵਿੱਚ ਪਾਉਣਾ ਇੱਕ ਇਹਦੇ ਵਿੱਚ ਜਿਹੜਾ ਬਲੈਕ ਥਰੈਡ ਆ ਨਾ ਉਹਦੇ ਕਰਕੇ ਇਹ ਬਹੁਤ ਜ਼ਿਆਦਾ ਬ੍ਰਾਈਟ ਨਹੀਂ ਲੱਗਦੇ। ਇਹ ਆਪਾਂ ਇਹਦੇ ਉੱਪਰ ਕੰਮ ਕਰਵਾਇਆ ਹੋਇਆ ਦੇਖੋ, ਇਹ ਘੇਰ ਦੇ ਉੱਪਰ ਕਰਵਾਇਆ, ਇਸ ਤਰ੍ਹਾਂ ਕਰਵਾ ਸਕਦੇ ਹੋ ਤੁਸੀਂ। ਜੇ ਤੁਸੀਂ ਤੁਹਾਨੂੰ ਇੱਕ ਕਲਰ ਦਾ ਹੈ ਨਾ ਸਿਰਫ ਇੱਕ ਰੰਗ ਦਾ ਕੰਮ ਪਸੰਦ ਉਹ ਕਰਵਾ ਸਕਦੇ ਹੋ, ਜੇ ਤੁਹਾਨੂੰ ਇਸ ਤਰ੍ਹਾਂ ਦਾ ਪਸੰਦ ਆ ਕੋਈ ਸ਼ੇਡ ਵਾਲਾ ਉਹ ਕਰਵਾ ਸਕਦੇ ਹੋ। ਅਤੇ ਇਹਦੇ ਨਾਲ ਦੇ ਦੂਸਰੇ 'ਤੇ ਆਪਾਂ ਉਹ ਕਰਿਆ ਹੋਇਆ ਬਾਦਲੇ ਦਾ ਕੰਮ ਕਰਿਆ ਹੋਇਆ ਦੇਖੋ, ਬਾਦਲਾ ਵੀ ਇੱਥੇ ਬਹੁਤ ਸੋਹਣਾ ਲੱਗਦਾ। ਤੁਸੀਂ ਐਂ ਜ਼ਰੂਰੀ ਨਹੀਂ ਵੀ ਇੱਥੇ ਥਰੈਡ ਦਾ ਕੰਮ ਕਰਾਉਣਾ ਜੀ, ਜਰੀ ਦਾ ਕੰਮ ਵੀ ਇੱਥੇ ਬਹੁਤ ਸੋਹਣਾ ਲੱਗੂਗਾ। ਜੇ ਤੁਸੀਂ ਜਰੀ ਦਾ ਕੰਮ ਕਰਾਉਣਾ ਜੀ, ਮੈਂ ਹੈਂਡ ਵਰਕ ਵੀ ਤੁਸੀਂ ਇਹਦੇ ਉੱਪਰ ਕਰਵਾ ਸਕਦੇ ਹੋ। ਜਿਵੇਂ ਜਨਵਰੀ ਦੇ ਵਿਆਹ ਆ ਜਾਂਦੇ ਨੇ ਹੈ ਨਾ, ਸਾਨੂੰ ਬਹੁਤ ਠੰਡ ਹੁੰਦੀ ਆ, ਉਹ ਕੰਮ ਵੀ ਤੁਸੀਂ ਇਹਦੇ ਉੱਪਰ ਕਰਵਾ ਸਕਦੇ ਹੋ, ਸੋਹਣਾ ਲੱਗੂਗਾ। ਤੁਸੀਂ ਆਪ ਹੀ ਦੇਖ ਲਓ ਜੀ, ਜਰੀ ਦਾ ਕੰਮ ਹੋਇਆ ਹੋਇਆ ਵੀ ਇਹਦੇ ਉੱਪਰ ਬਹੁਤ ਸੋਹਣਾ ਲੱਗਦਾ। ਠੀਕ ਹੈ, ਇਹ ਹੋ ਗਿਆ ਜੀ। ਹੁਣ ਆਪਾਂ ਤੁਹਾਨੂੰ ਦੂਸਰਾ ਪਸ਼ਮੀਨਾ ਦਿਖਾਉਂਦੇ ਹਾਂ, ਜਿਹੜਾ ਆਪਣੇ ਕੋਲ ਕੱਪੜਾ ਮਿਲੂਗਾ ਜੀ। ਦੇਖੋ ਵਧੀਆ ਘਰ ਦਾ ਮਿਲੂਗਾ, ਆਪਣੇ ਕੋਲ ਹਲਕਾ ਮਾਲ ਨਹੀਂ ਹੁੰਦਾ। ਅਤੇ ਇਹਦੇ ਵਿੱਚ ਤੁਸੀਂ ਜਿੰਨੇ ਰੰਗ ਕਹੋਗੇ ਜੀ ਆਪਣੇ ਕੋਲ ਉਨੇ ਰੰਗ ਮਿਲ ਜਾਣਗੇ। ਤੁਸੀਂ ਮੈਨੂੰ ਫੋਟੋ ਭੇਜਣੀ ਆ, ਮੈਂ ਸਾਰੇ ਰੰਗ ਦੇਖੋ ਲਿਆ ਨਹੀਂ ਸਕਦੀ। ਇਹਦੇ ਵਿੱਚ ਮੈਨੂੰ ਲੱਗਦਾ 25 ਰੰਗ ਨੇ, 25-26 ਨੇ, ਆਪਾਂ ਸਾਰੇ ਥਾਨ ਇਕੱਠੇ ਨਹੀਂ ਕਰ ਸਕਦੇ ਕਿਉਂਕਿ ਤੁਹਾਨੂੰ ਪਤਾ ਹੀ ਜਗ੍ਹਾ ਦੀ ਕਮੀ ਹੈ। ਠੀਕ ਹੈ, ਇਹ ਹੈਗਾ ਜੀ ਮਹਿੰਦੀ, ਬ੍ਰਾਈਟ ਮਹਿੰਦੀ ਕਲਰ ਹੈ ਜਿਹੜਾ ਵੀਡੀਓ 'ਚ ਦਿਖਾਉ ਆ ਰਿਹਾ, ਬਿਲਕੁਲ ਪਰਫੈਕਟ ਆ ਰਿਹਾ। ਉਸ ਤੋਂ ਬਾਅਦ ਆਪਣੇ ਕੋਲ ਹੈਗਾ ਜੀ ਪਰਪਲ, ਸਭ ਤੋਂ ਜ਼ਿਆਦਾ ਟ੍ਰੈਂਡ ਦੇ ਵਿੱਚ ਕਲਰ ਚੱਲ ਰਿਹਾ ਇਹ ਕਰੇਪ ਦੇ ਵਿੱਚ। ਅਤੇ ਇਹ ਆਪਾਂ ਪਸ਼ਮੀਨੇ ਦੇ ਵਿੱਚ ਵੀ ਸੇਮ ਕਲਰ ਆਇਆ, ਬਹੁਤ ਸੋਹਣਾ, ਜ਼ਿਆਦਾ ਪਰਪਲ ਨਹੀਂ, ਲਵੈਂਡਰ ਪਰਪਲ ਕਲਰ ਹੈ। ਠੀਕ ਹੈ ਜੀ, ਬਹੁਤ ਸੋਹਣਾ ਕਲਰ ਹੈ। ਨੈਕਸਟ ਆਪਣੇ ਕੋਲ ਆ ਗਿਆ ਜੀ ਅਨੀਅਨ, ਦੇਖੋ ਕਿੰਨਾ ਪਿਆਰਾ ਸ਼ੇਡ ਹੈ। ਬਾਕੀ ਮੈਂ ਤੁਹਾਨੂੰ ਪਹਿਲੀ ਦੱਸ ਚੁੱਕੀ ਹਾਂ ਜੀ, ਇਹਦੇ ਵਿੱਚ 25-30 ਕਲਰ ਨੇ, ਜਿਹੜਾ ਤੁਸੀਂ ਕਹੋਗੇ ਉਹੀ ਬਲ ਜੋ, ਮੋਰ ਪੰਖੀ ਤੋਂ ਲੈ ਕੇ ਰੈੱਡ ਤੋਂ ਲੈ ਕੇ ਹਰ ਇੱਕ ਕਲਰ ਇਹਦੇ ਉੱਪਰ ਅਵੇਲੇਬਲ ਹੈ। ਪੀਲਾ ਹੋ ਗਿਆ ਹੈ ਨਾ, ਪੀਲੇ ਦੇ ਜਿੰਨੇ ਵੀ ਕਲਰ ਨੇ, ਪਿੰਕ ਦੀ ਜਿੰਨੀ ਵੀ ਫੈਮਿਲੀ ਹੈ, ਬਲੂ ਦੀ ਜਿੰਨੀ ਵੀ ਫੈਮਿਲੀ ਹੈ, ਲਾਈਟ ਤੋਂ ਲਾਈਟ, ਡਾਰਕ ਡਾਰਕ ਤੋਂ ਡਾਰਕ, ਗ੍ਰੇ, ਮਾਊਸ, ਕੁੱਲੋ ਕੁੱਲੇ ਇਹਦੇ ਵਿੱਚ ਰੰਗ ਮਿਲ ਜੂਗਾ, ਪੀਚ ਪਿੰਕ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ। ਠੀਕ ਹੈ, ਇਹ ਹੋ ਗਿਆ ਜੀ ਅਨੀਅਨ। ਸਾਰੇ ਥਾਨ ਆਪਾਂ ਨਹੀਂ ਚੱਕ ਸਕਦੇ ਹੁੰਦੇ ਜੀ, ਬਾਕੀ ਆਪਾਂ ਅੱਗੇ ਚੱਕੀ ਚੱਲਾਂਗੇ ਹੈ ਨਾ। ਲਓ ਜੀ, ਇਹ ਹੋ ਗਿਆ ਬਲੈਕ, ਬਹੁਤ ਸੋਹਣਾ ਬਲੈਕ ਆ ਜੀ। ਅਤੇ ਇਹ ਹੈਗੀ ਜਿਹਨੇ ਜੀ ਆਪਣੇ ਪਸ਼ਮੀਨੇ ਦੇ ਕਲਰ ਦਿਖਾ ਤੇ ਤੁਹਾਨੂੰ। ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਡਿਜ਼ਾਇਨ, ਜਿਹੜਾ ਜਿਵੇਂ 'ਤੇ ਕਰਵਾਉਣਾ ਉਵੇਂ ਕਰਵਾ ਦਿਓ। ਅਤੇ ਡਿਜ਼ਾਇਨ ਦੇ ਲਈ ਨਾਲ ਮੈਂ ਤੁਹਾਨੂੰ ਫੈਬਰਿਕ ਵੀ ਦੱਸੂ ਵੀ ਆਪਾਂ ਕਿਹੜੇ ਫੈਬਰਿਕ 'ਤੇ ਕਰਿਆ। ਠੀਕ ਹੈ ਜੀ, ਲਓ ਜੀ ਸਭ ਤੋਂ ਪਹਿਲਾਂ ਡਿਜ਼ਾਇਨ ਦੇਖੋ। ਇਹ ਤੁਸੀਂ ਅਗਰ ਇਹ ਸ਼ਾਈਨ ਵਾਲੇ ਕੱਪੜੇ 'ਤੇ ਕਰਵਾਓਗੇ ਜੀ, ਬਹੁਤ ਜ਼ਿਆਦਾ ਸੋਹਣਾ ਲੱਗੂ ਬਣ ਕੇ ਉੱਠੂਗਾ ਸੂਟ। ਠੀਕ ਹੈ ਜੀ, ਇਹ ਦੇਖੋ ਉੱਪਰ ਨੂੰ ਇਹ ਕਲੀਆਂ ਜਾਣਗੀਆਂ ਜੀ, ਅਤੇ ਇੱਥੇ ਘੇਰ ਦੇ ਉੱਪਰ ਫੁੱਲ ਆ ਜੂਗਾ, ਫਿਰ ਸੈਂਟਰ ਦੇ ਵਿੱਚ ਫੁੱਲ ਆ ਜੂਗਾ, ਅਤੇ ਇੱਥੇ ਨੈੱਕ ਦਾ ਕੰਮ ਆ ਜੂਗਾ। ਬਹੁਤ ਸੋਹਣਾ ਨੈੱਕ ਦਾ ਕੰਮ ਆ, ਉੱਪਰ ਨੂੰ ਆਪਣੇ ਮੋਢੇ ਨੂੰ ਇਹ ਕਲੀਆਂ ਆਉਣਗੀਆਂ, ਬਹੁਤ ਪਿਆਰਾ ਕੰਮ ਕਰਿਆ ਹੋਇਆ। ਅਤੇ ਬਾਂਹ ਦੇ ਉੱਪਰ ਕਾਫੀ ਹੈਵੀ ਕੰਮ ਆ ਜੂਗਾ। ਠੀਕ ਹੈ, ਬਹੁਤ ਸੋਹਣਾ ਕੰਮ ਹੈ ਜਿਹੜਾ ਬਾਂਹ ਦੇ ਉੱਪਰ ਕੀਤਾ ਹੋਇਆ, ਬਹੁਤ ਪਿਆਰਾ ਕੰਮ ਕੀਤਾ ਹੋਇਆ ਜੀ ਬਾਂਹ ਦੇ ਉੱਪਰ ਵੀ। ਜੇ ਤੁਸੀਂ ਵਿੰਟਰ ਸੀਜ਼ਨ ਵਾਲੇ 'ਤੇ ਕਰਵਾਉਣਾ ਹੈ ਨਾ, ਤਾਂ ਤੁਸੀਂ ਤੁਹਾਨੂੰ ਇਸ ਤਰ੍ਹਾਂ ਲੱਗਦਾ ਵੀ ਕੋਟੀ ਸਵੈਟਰ ਪੈ ਜਾਂਦਾ, ਨੈੱਕ ਦਾ ਕੰਮ ਸਕਿੱਪ ਕਰਵਾਉਣਾ ਕਰਵਾ ਸਕਦੇ ਹੋ, ਅੱਗੇ ਤੁਹਾਡੀ ਮਰਜ਼ੀ ਹੈ। ਜੇ ਨੈੱਕ ਕੰਮ ਕਰਵਾਉਣਾ ਤੁਸੀਂ ਇਸ ਤਰ੍ਹਾਂ ਵੀ ਕਰਵਾ ਸਕਦੇ ਹੋ। ਜੇ ਤੁਸੀਂ ਨੈੱਕ ਦਾ ਕੰਮ ਸਕਿੱਪ ਕਰਵਾ ਦਾ, ਆਪਾਂ ਇੱਥੇ 3 ਬੂਟੇ ਪਵਾ ਦਾਂਗੇ, ਇਹਦੀ ਜਗ੍ਹਾ 1 ਬੂਟਾ ਹੋਰ ਪੈ ਜੂਗਾ। ਠੀਕ ਹੈ, ਲਓ ਇਹ ਪਹਿਲਾਂ ਹੋ ਗਿਆ ਜੀ ਸਲਵਾਰ, ਇਹਦੇ ਨਾਲ ਪਲੇਨ, ਇਹ ਆਪਾਂ ਕੋਟਨ 'ਤੇ ਕਰਿਆ ਹੋਇਆ ਜੀ। ਅਤੇ ਨਾਲ ਰੱਖਿਆ ਜੀ ਆਪਾਂ ਚਨੂਨ ਦਾ ਦੁਪੱਟਾ, ਅਤੇ ਦੁਪੱਟੇ ਨੂੰ ਆਪਾਂ ਕੱਟ ਵਰਕ ਦਿੱਤਾ ਹੋਇਆ, ਦੁਪੱਟੇ ਨੂੰ ਆਪਾਂ ਵਾਈਟ ਕਲਰ ਦਾ ਕੱਟ ਵਰਕ ਦਿੱਤਾ ਹੋਇਆ, ਕਾਫੀ ਜ਼ਿਆਦਾ ਸੋਹਣਾ ਲੱਗਦਾ। ਤੁਸੀਂ ਇਸ ਤਰ੍ਹਾਂ ਦੇ ਨਾਲ ਕਰਵਾ ਸਕਦੇ ਹੋ, ਕਿਸੇ ਵੀ, ਚਾਹੇ ਕੋਟਨ 'ਤੇ ਕਰਵਾਉਣਾ ਜੀ, ਜਾਂ ਤੁਸੀਂ ਜਿਹੜੇ ਤੁਹਾਨੂੰ ਵਿੰਟਰ ਸੀਜ਼ਨ ਵਾਲਾ ਦਿਖਾਇਆ ਸਟਾਫ ਉਹ 'ਤੇ ਕਰਵਾਉਣਾ, ਜਾਂ ਕਿਸੇ ਵੀ ਸਿੰਥੈਟਿਕ ਫੈਬਰਿਕ 'ਤੇ ਕਰਵਾਉਣਾ। ਅਤੇ ਮੈਂ ਇਹਦਾ ਨਹੀਂ ਰੇਟ ਇੱਥੇ ਮੈਨਸ਼ਨ ਕਰ ਦਿੰਦੀ ਜੀ, ਰੇਟ ਹਰ ਇੱਕ ਫੈਬਰਿਕ ਦੇ ਹਿਸਾਬ ਦੇ ਨਾਲ ਅਲੱਗ ਅਲੱਗ ਹੋਊਗਾ। ਅਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਰਫਲੀ ਜਿਹਾ ਐਸਟੀਮੇਟ ਫੈਬਰਿਕ ਦੇ ਹਿਸਾਬ ਨਾਲ 200-400 ਉੱਧਰ ਉੱਧਰ ਹੋ ਜਾਂਦਾ ਜੀ, ਹੈ ਨਾ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ ਜੀ। ਅਤੇ ਇਹਦਾ 4200 ਰੁਪਏ ਰੇਟ ਰਹੂਗਾ ਜੀ ਸੂਟ ਦਾ, ਬਿਨਾਂ ਸਿਲਾਈ ਤੋਂ। ਫੈਬਰਿਕ ਦੇ ਹਿਸਾਬ ਨਾਲ 200 ਉੱਧਰ ਹੋ ਗਿਆ, 300 ਉੱਧਰ ਹੋ ਗਿਆ, ਉਹ ਗੱਲ ਹੋਰ ਹੋ ਜਾਂਦੀ ਹੈ, 4200 ਦਾ ਨੇੜੇ ਬਣ ਜਾਂਦਾ ਉਹ ਸੂਟ। ਲਓ ਜੀ, ਇਹ ਆਪਾਂ ਪੀਚ 'ਤੇ ਕਰਿਆ, ਇਹ ਵੀ ਕੋਟਨ ਦੇ ਉੱਪਰ ਕਰਿਆ ਹੋਇਆ। ਠੀਕ ਹੈ ਜੀ, ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਕੰਮ ਮਿਲੂਗਾ ਜੀ, ਲੰਬਾ, ਇਸ ਤਰ੍ਹਾਂ ਲੰਬੀਆਂ ਬੇਲਾਂ ਵਾਲਾ ਕੰਮ ਹੈ। ਇਹ ਵੀ ਕਾਫੀ ਜ਼ਿਆਦਾ ਡਿਜ਼ਾਇਨ ਅਸੀਂ ਬਣਾਏ ਨੇ। ਅਤੇ ਇਹ ਪੀਚ ਆਪਾਂ ਕੋਟਨ ਦੇ ਉੱਪਰ ਕਰਿਆ ਹੋਇਆ। ਤੁਸੀਂ ਉਹੀ ਗੱਲ ਆ ਗਈ, ਜਿਹੜੇ ਵੀ ਫੈਬਰਿਕ 'ਤੇ ਕਰਵਾਉਣਾ, ਜੇ ਸੇਮ ਕਲਰ ਨੇ ਪਸ਼ਮੀਨੇ 'ਤੇ ਮਿਲ ਜਾਣਗੇ ਜੀ। ਠੀਕ ਹੈ, ਨਾਲ ਹੈਗਾ ਜੀ ਬਲੂ ਕਲਰ ਦਾ ਚਨੂਨ ਦਾ ਦੁਪੱਟਾ, ਅਤੇ ਇਹਨੂੰ ਆਪਾਂ ਦੁਪੱਟੇ ਨੂੰ ਲੇਸ ਦਿੱਤੀ ਹੋਈ ਹੈਗੀ। ਠੀਕ ਹੈ, ਅਤੇ ਸੇਮ ਜੋ ਹੀ ਪ੍ਰਾਈਸ ਰਹੂਗਾ ਜੀ, ਇਹਦਾ ਬਸ ਕੋਟਨ 'ਤੇ ਥੋੜ੍ਹਾ ਮੋਟਾ ਘੱਟ ਰਹਿ ਜਾਂਦਾ ਜੀ, ਹੈ ਨਾ, 4000 ਦੇ ਨੇੜੇ ਪ੍ਰਾਈਸ ਰਹੂਗਾ। ਅਤੇ ਫੈਬਰਿਕ ਦੇ ਹਿਸਾਬ ਨਾਲ ਮੈਂ ਤੁਹਾਨੂੰ ਉਹੀ ਦੱਸਦੀ ਹਾਂ ਵੀ 200 ਇੱਧਰ ਹੋ ਗਿਆ, 200 ਘੱਟ ਗਿਆ, 200 ਵੱਧ ਗਿਆ, ਇਸ ਤਰ੍ਹਾਂ ਹੋ ਜਾਂਦਾ। ਠੀਕ ਹੈ ਜੀ, ਬਹੁਤ ਜ਼ਿਆਦਾ ਸ਼ਾਨਦਾਰ ਹੈ ਜੀ। ਲਓ ਜੀ, ਨੈਕਸਟ ਇਹ ਵੀ ਬਹੁਤ ਜ਼ਿਆਦਾ ਸੋਹਣਾ ਜੀ ਕੰਮ। ਇਹ ਆਪਣੇ ਨੈੱਕ ਦਾ ਕੰਮ ਕਰਿਆ ਜੀ, ਉੱਪਰ ਨੂੰ ਇਸ ਤਰ੍ਹਾਂ
ਟਲੀਆਂ ਜਾਣਗੀਆਂ। ਠੀਕ ਹੈ, ਕਾਫੀ ਇਹਦਾ ਸੋਹਣਾ ਕੰਮ ਕੀਤਾ ਹੋਇਆ ਹੈਗਾ। ਤੇ ਇਹ ਸਾਰਾ ਕੰਮ ਹੈ ਜਿਹੜਾ ਆਪਾਂ ਆਰੀ ਮਸ਼ੀਨੀ ਕਰਿਆ ਹੋਇਆ ਤੇ ਇੱਕ ਸ਼ੇਡ ਦਾ ਕਰਿਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਤੁਸੀਂ ਇੱਕ ਸ਼ੇਡ ਦਾ ਵੀ ਕਰਵਾ ਸਕਦੇ ਹੋ, ਇੱਕ ਸ਼ੇਡ ਦਾ ਕੰਮ ਵੀ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ, ਜੇ ਸੋਹਣਾ ਵੀ ਲੱਗਦਾ ਹੈਗਾ। ਜਿਸ ਤਰ੍ਹਾਂ ਇਹ ਆਪਾਂ ਅਨੀਅਨ ਤੇ ਕਰਿਆ, ਇਹਦੇ ਨਾਲ ਆਪਾਂ ਬਲੈਕ ਦੁਪੱਟਾ ਲਾਵਾਂਗੇ। ਠੀਕ ਹੈ, ਤੇ ਇਹ ਬਲੈਕ ਦੁਪੱਟਾ ਲਾ ਕੇ ਜੀ ਤੁਸੀਂ ਇਹਦਾ ਇਹ ਵਾਲਾ ਹੈਗਾ ਜੀ ਇਹਦੇ ਬਾਹਾਂ ਦਾ ਕੰਮ ਦੇਖ ਲੈਂਦੇ। ਸਲਵਾਰ ਤੇ ਤਾਂ ਨਹੀਂ, ਸਲਵਾਰ ਤੇ ਨਹੀਂ ਹੈਗਾ, ਇਹ ਬਾਹਾਂ ਦਾ ਕੰਮ ਆ ਗਿਆ ਜੀ। ਤਾਂ ਦੁਪੱਟਾ ਲਾ ਕੇ ਜੀ ਇਹ ਸੂਟ ਦਾ ਪ੍ਰਾਈਸ ਹੈ ਜਿਹੜਾ ਇਹ 4500 ਦੇ ਨੇੜੇ ਪੈ ਜੂਗਾ। ਚਨੂਨ ਦਾ ਨਾਲ ਦੁਪੱਟਾ ਲਾ ਕੇ ਦੇਵਾਂਗੇ। ਦੁਪੱਟੇ ਸਾਰੇ ਤੁਹਾਨੂੰ ਫਿਨਿਸ਼ਿੰਗ ਦੇ ਨਾਲ ਮਿਲਣਗੇ ਜੀ। ਤੁਸੀਂ ਸਾਡੇ ਤੋਂ ਚਾਹੇ ਸੂਟ ਸਟਿਚ ਕਰਵਾ ਕੇ ਲੈ ਰਹੇ ਹੋ, ਚਾਹੇ ਬਿਨਾਂ ਸਿਲਾਈ ਤੋਂ ਲੈ ਰਹੇ ਹੋ, ਜਿੰਨੇ ਵੀ ਤੁਹਾਨੂੰ ਸੂਟ ਮਿਲਣਗੇ ਸਾਰੇ ਉਹ ਮਿਲਣਗੇ ਦੁਪੱਟੇ ਫਿਨਿਸ਼ਿੰਗ ਕਰਕੇ। ਠੀਕ ਹੈ, ਲੈਸ ਪ੍ਰੋਪਰ ਅਸੀਂ ਲਾ ਕੇ ਦੇਵਾਂਗੇ ਤੁਹਾਨੂੰ, ਚਾਹੇ ਉਹਨੂੰ ਲੈਸ ਲੱਗਦੀ ਹੈ, ਗੋਟਾ ਲੱਗਦਾ, ਕੁਛ ਵੀ ਲੱਗਦਾ, ਉਹ ਅਸੀਂ ਫਿਨਿਸ਼ਿੰਗ ਕਰਕੇ ਦੇਵਾਂਗੇ। ਫਿਨਿਸ਼ਿੰਗ ਦਾ ਤੁਹਾਨੂੰ ਚਾਰਜ ਵੀ ਲਿਆ ਜਾਊਗਾ। 4500 ਦੇ ਨੇੜੇ ਇਹਦਾ ਵਿਧ ਦੁਪੱਟਾ ਪ੍ਰਾਈਸ ਰਹੂਗਾ ਜੀ। ਫੈਬਰਿਕ ਦੇ ਹਿਸਾਬ ਨਾਲ 200 ਘੱਟ ਵੱਧ ਗਿਆ, 200 ਵੱਧ ਗਿਆ, ਇਸ ਤਰ੍ਹਾਂ ਹੋ ਜਾਂਦਾ। ਲਓ ਜੀ, ਇਹ ਆਪਾਂ ਕਰਿਆ ਹੋਇਆ ਜੀ ਕਰੇਪ ਦੇ ਉੱਪਰ ਬੇਬੀ ਪਿੰਕ ਕਲਰ ਦੇ ਉੱਪਰ। ਇਹ ਵੀ ਫੈਬਰਿਕ ਆ ਜਿਹੜਾ, ਇਹ ਵੀ ਜਿਹੜਾ ਡਿਜ਼ਾਈਨ ਹੈ ਕਾਫੀ ਜ਼ਿਆਦਾ ਸੋਹਣਾ ਹੈਗਾ, ਬਹੁਤ ਸੋਹਣਾ ਲੱਗਦਾ ਇਹ। ਠੀਕ ਹੈ, ਇਹ ਇਸ ਤਰ੍ਹਾਂ ਦੇ ਵਿੱਚ ਬੂਟੇ ਬੂਟੇ ਨੇ, ਇੱਥੇ ਨੈੱਕ ਕੋਲੇ ਆ ਗਿਆ ਜੀ, ਕਾਫੀ ਜ਼ਿਆਦਾ ਸੋਹਣਾ ਇਹ ਕੰਮ ਕੀਤਾ ਹੋਇਆ। ਦੇਖੋ, ਜੇ ਤੁਹਾਨੂੰ ਪਸੰਦ ਹੈ ਜੀ ਸਕਰੀਨਸ਼ੋਟ ਲੈ ਸਕਦੇ ਹੋ ਅਤੇ ਮੈਸੇਜ ਕਰ ਸਕਦੇ ਹੋ। ਬੇਬੀ ਪਿੰਕ ਕਲਰ ਸੇਮ ਪਸ਼ਮੀਨੇ 'ਤੇ ਤੁਹਾਨੂੰ ਮਿਲ ਜੂਗਾ, ਜੇ ਤੁਹਾਨੂੰ ਤੁਸੀਂ ਪਸ਼ਮੀਨੇ 'ਤੇ ਲੈਣਾ ਸੇਮ ਕਲਰ ਲੱਗ ਜਾਣਗੇ। ਜੱਚਦਾ ਬਹੁਤ ਹੈ ਜੀ ਸੂਟ ਇਹ। ਇਹ ਪਰ ਆਪਾਂ ਕਰੇਪ ਦੇ ਉੱਪਰ ਕਰਿਆ ਹੋਇਆ ਅਤੇ ਨਾਲ ਸਲਵਾਰ ਰੱਖੀ ਹੈ ਜੀ ਪਲੇਨ ਅਤੇ ਵਿਧ ਟਾਈ ਡਾਈ ਦੁਪੱਟਾ। ਅਤੇ ਇੱਕ ਹੱਥ ਬੰਨ ਕੇ ਬੇਨਤੀ ਹੈ ਜੀ, ਜਦੋਂ ਤੁਸੀਂ ਮੈਨੂੰ ਸੂਟ ਦੀ ਫੋਟੋ ਭੇਜ ਦਿਓ, ਨਾਲ ਦੁਪੱਟੇ ਦੀ ਫੋਟੋ ਵੀ ਭੇਜਣੀ ਹੁੰਦੀ ਹੈ ਵੀ ਉਹਦੇ ਨਾਲ ਦੁਪੱਟਾ ਕਿਹੜਾ ਲੱਗਿਆ। ਜਿਸ ਤਰ੍ਹਾਂ ਹੁਣ ਇਹ ਦੁਪੱਟਾ ਸਾਈਡ 'ਤੇ ਪਿਆ ਹੈ ਨਾ, ਤੁਸੀਂ ਮੈਨੂੰ ਸੂਟ ਦੀ ਫੋਟੋ ਭੇਜਤੀ, ਪਤਾ ਜੀ ਕੀ ਗੱਲ ਹੁੰਦਾ, ਕਈ ਸੂਟ ਅਸੀਂ ਨਾਲ ਦੇ ਦੁਪੱਟੇ ਦੇ ਬਣਾਉਂਦੇ ਹਾਂ, ਕਸਟਮਰ ਲਾਈਕ ਕਰਦਾ ਵੀ ਸੂਟ ਨਾਲ ਦੇ ਦੁਪੱਟਾ ਹੋਵੇ ਜਾਂ ਮਤਲਬ ਕਿ ਇੱਕ ਸ਼ੇਡ ਦਾ ਦੁਪੱਟਾ ਹੋਵੇ। ਕਈ ਕਸਟਮਰ ਲਾਈਕ ਕਰਦੇ ਨੇ ਵੀ ਦੁਪੱਟਾ ਟਾਈ ਡਾਈ ਹੋਵੇ, ਇਸ ਕਰਕੇ ਜਦੋਂ ਤੁਸੀਂ ਸੂਟ ਦੀ ਫੋਟੋ ਭੇਜਣੀ ਹੈ ਨਾਲ ਲਿਖਣਾ ਵੀ ਵਿਧ ਟਾਈ ਡਾਈ ਦੁਪੱਟਾ। ਠੀਕ ਹੈ, ਲਿਖ ਕੇ ਫਿਰ ਤੁਸੀਂ ਮੈਨੂੰ ਪੁੱਛਣਾ। ਲਓ ਜੀ, ਠੀਕ ਹੈ ਜੀ, ਕਰੇਪ ਤੇ ਸੂਟ ਦਾ ਰੇਟ 4000 ਦੇ ਨੇੜੇ ਰਹੂਗਾ ਜੀ। ਬਾਕੀ ਫੈਬਰਿਕ ਦੇ ਹਿਸਾਬ ਨਾਲ 200 ਘੱਟ ਗਿਆ, 200 ਵੱਧ ਗਿਆ, ਇਸ ਤਰ੍ਹਾਂ ਹੁੰਦਾ ਰਹਿੰਦਾ, ਵੱਧਦਾ ਨਹੀਂ ਹੈਗਾ। 4000 ਆ ਸੇਮ ਟਾਈ ਡਾਈ ਦੁਪੱਟੇ ਨਾਲ। ਜੇ ਤੁਸੀਂ ਇੱਕ ਸਿੰਗਲ ਇੱਕ ਕਲਰ ਦਾ ਦੁਪੱਟਾ ਲਓਗੇ ਰੇਟ ਘੱਟ ਜਾਂਦਾ, ਕਿਉਂਕਿ ਇਹਦੇ ਵਿੱਚ 4-5 ਕਲਰ ਪਾ ਕੇ ਆਪਾਂ ਟਾਈ ਡਾਈ ਕੀਤਾ ਹੋਇਆ ਅਤੇ ਬਹੁਤ ਸੋਹਣੀ ਕੁਆਲਿਟੀ ਦੇ ਚਨੂਨ ਦੇ ਦੁਪੱਟੇ ਮਿਲਣਗੇ, ਇਸ ਤਰ੍ਹਾਂ ਦੇ ਨਾਲ ਫਿਨਿਸ਼ਿੰਗ ਮਿਲੂਗੀ। ਠੀਕ ਹੈ ਜੀ, ਤੁਹਾਨੂੰ ਨਾਲ ਵਧੀਆ ਗੋਟਾ ਲੈਸ ਅਸੀਂ ਮੈਚਿੰਗ ਕਰਕੇ ਫਿਨਿਸ਼ਿੰਗ ਕਰਕੇ ਦੇਵਾਂਗੇ। ਦੇਖੋ ਕਿੰਨਾ ਪਿਆਰਾ ਲੱਗਦਾ ਟਾਈ ਡਾਈ ਦੁਪੱਟੇ ਨਾਲ ਗ੍ਰੇਸ ਆਉਂਦੀ। ਲਓ ਜੀ, ਇਹ ਆਪਾਂ ਕਰਿਆ ਹੋਇਆ ਸਿਲਕ ਦੇ ਉੱਪਰ, ਮਸਟਰਡ ਕਲਰ ਦਾ ਸੂਟ ਹੈ ਜੀ, ਸਿਲਕ ਦੇ ਉੱਪਰ ਕਰਿਆ ਹੋਇਆ ਇਹ। ਇਹ ਵੀ ਕਾਫੀ ਜ਼ਿਆਦਾ ਸੋਹਣਾ ਡਿਜ਼ਾਇਨ ਹੈ, ਇਹ ਵੀ ਸੇਮ ਕਲਰ ਪਸ਼ਮੀਨੇ 'ਚ ਮਿਲ ਜੂਗਾ ਜੇ ਤੁਹਾਨੂੰ ਪਸੰਦ ਹੈ। ਇਹ ਸਿਲਕ ਦੇ ਉੱਪਰ ਹੈ, ਕਰੇਪ 'ਤੇ ਕਰਾਉਣਾ, ਸਿਲਕ 'ਤੇ ਕਰਾਉਣਾ, ਕੋਟਨ 'ਤੇ ਕਰਾਉਣਾ, ਜੋਰਜੈਟ 'ਤੇ ਕਰਾਉਣਾ, ਜਿਹੜੇ ਵੀ ਫੈਬਰਿਕ 'ਤੇ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ। ਕਾਫੀ ਜ਼ਿਆਦਾ ਸੋਹਣਾ ਇਹ ਨੈੱਕ ਦਾ ਕੰਮ ਕਰਿਆ ਅਤੇ ਉਹਦਾ ਸੋਰੀ ਘੇਰ ਦਾ ਕੰਮ ਕਰਿਆ ਅਤੇ ਕੰਮ ਆਪਣਾ ਫਿਨਿਸ਼ਿੰਗ ਵਾਲਾ ਹੁੰਦਾ ਜੀ, ਇਕੱਲਾ ਇਕੱਲਾ ਡਿਜ਼ਾਇਨ ਉੱਭਰ ਕੇ ਆਉਂਦਾ। ਠੀਕ ਹੈ, ਕੰਮ ਦੀ ਫਿਨਿਸ਼ਿੰਗ ਹੁੰਦੀ ਹੈ ਆਪਣੇ ਦੇ ਪੂਰੇ ਦੀ। ਇਸ ਤਰ੍ਹਾਂ ਬਟਨ ਦਿੱਤੇ ਹੋਏ ਨੇ ਨੈੱਕ ਨੂੰ। ਠੀਕ ਹੈ, ਸਲਵਾਰ ਇਹਦੇ ਨਾਲ ਪਲੇਨ ਹੈ ਅਤੇ ਦੁਪੱਟਾ ਇਹਦੇ ਨਾਲ ਪਿਓਰ ਚਨੂਨ ਦਾ। ਇੱਥੇ ਮੈਂ ਤੁਹਾਨੂੰ ਗੱਲ ਦੱਸਣੀ ਚਾਹੂੰਗੀ, ਇਹ ਜਿਹੜਾ ਇਹ ਸੂਟ ਨੇ ਹੈ ਨਾ, ਇਹ ਵਿੱਚ USA ਦੇ ਦਿਖਾ ਰਹੀ ਹਾਂ ਮੈਂ, ਇਹਨਾਂ ਨੇ ਦੁਪੱਟੇ ਸਾਰੇ ਪਿਓਰ ਚਨੂਨ ਦੇ ਰੱਖੇ ਨੇ ਜੀ ਅਤੇ ਸੈਮੀ ਚਨੂਨ ਦੇ ਦੁਪੱਟੇ ਦੇ ਨਾਲ ਜਿਹੜਾ ਰੇਟ ਹੈਗਾ 1000 ਰੁਪਏ ਘੱਟ ਪੈਂਦਾ ਅਤੇ ਪਿਓਰ ਚਨੂਨ ਦੇ ਦੁਪੱਟੇ ਦੇ ਨਾਲ ਰੇਟ ਹੈ ਜਿਹੜਾ 1000 ਰੁਪਏ ਜ਼ਿਆਦਾ ਪੈਂਦਾ। ਤੁਹਾਨੂੰ ਪਤਾ ਹੀ ਹੈ ਦੋਨਾਂ ਦੋਹਾਂ ਚਨੂਨ ਦੇ ਦੁਪੱਟੇ ਵਿੱਚ 1000 ਦੇ ਰੇਟ ਦਾ ਫਰਕ ਹੈ। ਠੀਕ ਹੈ, ਅਤੇ ਜੇ ਤੁਸੀਂ ਸੈਮੀ ਚਨੂਨ ਨਾਲ ਲਓਗੇ ਰੇਟ ਆਪਣੇ ਆਪ ਘੱਟ ਜਾਂਦਾ, ਪਿਓਰ ਚਨੂਨ ਨਾਲ ਲਓਗੇ ਵੱਧ ਜਾਂਦਾ। ਕੀ ਹੋਰ ਆਪਾਂ ਗੱਲ ਕਰੀਏ ਜੀ ਇਹਦੀ, 3800-3900 ਦੇ ਨੇੜੇ ਸੂਟ ਦਾ ਰੇਟ ਬਣ ਜੂਗਾ। ਫੈਬਰਿਕ ਦੇ ਹਿਸਾਬ ਨਾਲ ਉਹੀ ਇੱਧਰ ਉੱਧਰ ਥੋੜ੍ਹਾ ਮੋਟਾ ਹੋ ਜਾਂਦਾ। ਜਿਹੜੇ ਮਸ਼ੀਨ ਵਰਕ ਦੇ ਸੂਟ ਹੁੰਦੇ ਨੇ ਜੀ ਆਪਣੇ ਕੋਲ, ਵਿਧ ਦੁਪੱਟਾ 3500 ਤੋਂ ਸਟਾਰਟਿੰਗ ਹੋ ਜਾਂਦਾ, ਬਸ ਕਢਾਈ ਜੇ ਹੈਵੀ ਆ 200 ਵੱਧ ਗਿਆ ਜੀ, ਜ਼ਿਆਦਾ ਹੈਵੀ ਆ 200 ਹੋਰ ਵੱਧ ਗਿਆ, ਇਹ ਸਾ ਗੱਲ ਦਾ ਤੁਸੀਂ ਹਿਸਾਬ ਰੱਖਿਆ ਕਰੋ। 3500 ਤੋਂ ਸਟਾਰਟਿੰਗ ਹੋ ਜਾਂਦੇ ਨੇ ਨਾਲ ਚਨੂਨ ਦਾ ਦੁਪੱਟਾ ਲਾ ਕੇ ਫਿਨਿਸ਼ਿੰਗ ਕਰਕੇ, ਜਿਹੜੇ ਆਪਣੇ ਕੋਲ ਜਿਵੇਂ ਸਿਲਕ 'ਤੇ ਕਰਾਉਣਾ, ਕਰੇਪ 'ਤੇ ਕਰਾਉਣਾ, ਮਸ਼ੀਨ ਦੇ ਸੂਟ। ਲੈ ਜੀ, ਇਹ ਲਓ ਜੀ, ਇਹ ਕਰਿਆ ਆਪਾਂ ਜੋਰਜੈਟ ਦੇ ਉੱਪਰ। ਹਾਂਜੀ, ਜੇ ਜੋਰਜੈਟ 'ਤੇ ਕਰਵਾਉਂਗੇ 500 ਰੁਪਏ ਰੇਟ ਦਾ ਜਿਹੜਾ ਸਿੱਧਮ ਸਿੱਧਾ ਘੱਟ ਜਾਂਦਾ। ਠੀਕ ਹੈ, ਇਹ ਹੈਗਾ ਜੀ, ਇਹ ਵੀ ਕਾਫੀ ਜ਼ਿਆਦਾ ਸੋਹਣਾ ਲੱਗਦਾ, ਇਹ ਪਿਸਤਾ ਜੋਰਜੈਟ ਦਾ ਸੂਟ ਹੈ। ਇਹ ਕਲਰ ਵੀ ਬਹੁਤ ਸੋਹਣਾ ਜੀ, ਜਿਵੇਂ ਤੁਹਾਨੂੰ ਮੈਂ ਦਿਖਾਇਆ ਸੀ ਉਹ ਸ਼ਾਈਨ ਵਾਲਾ ਚਮਕ ਵਾਲਾ ਪਸ਼ਮੀਨਾ, ਤੁਸੀਂ ਵੀਡੀਓ ਆ ਦੇਖ ਕੇ ਫੁੱਲ ਦੁਬਾਰਾ ਬੈਕ ਕਰਕੇ ਸੂਟਾਂ ਦੇ ਕਲਰ ਪਸੰਦ ਕਰ ਲਿਓ, ਉਹਦੇ ਉੱਪਰ ਵੀ ਕਾਫੀ ਸੋਹਣਾ ਲੱਗੂ। ਵਿੰਟਰ ਸੀਜ਼ਨ ਲਈ ਤੁਸੀਂ ਇਸ ਤਰ੍ਹਾਂ ਦੇ ਡਿਜ਼ਾਇਨ ਵੀ ਪਹਿਨ ਸਕਦੇ ਹੋ। ਠੀਕ ਹੈ, ਬਹੁਤ ਸੋਹਣੇ ਲੱਗਦੇ ਨੇ, ਉੱਪਰ ਨੂੰ ਕਲੀਆਂ ਜਾਂਦੀਆਂ ਨੇ, ਪਿਸਤਾ ਜੋਰਜੈਟ ਦੇ ਉੱਪਰ ਕਰਿਆ ਹੋਇਆ, ਸਲਵਾਰ ਪਲੇਨ ਹੈ ਜੀ। ਜਿਵੇਂ ਤੁਸੀਂ ਇਹ ਹੈ ਨਾ ਆਪਾਂ ਜੋਰਜੈਟ 'ਤੇ ਕਰਵਾਉਣਾ, 3400-3500 ਦਾ ਸੂਟ ਦਾ ਰੇਟ ਬਣੂਗਾ, ਇਹ 3400 ਰੁਪਏ ਬਣੂਗਾ ਸੇਮ ਚਨੂਨ ਦਾ ਦੁਪੱਟਾ ਲਾ ਕੇ ਬਿਨਾਂ ਸਿਲਾਈ ਤੋਂ ਜੀ, ਜੋਰਜੈਟ ਦਾ ਸੂਟ ਲਾ ਕੇ
3400-3500 रेट बन जूगा, जे क्रेप ते करवाऊंगे उही 4000 बन जूगा। ठीक है, इस तरह सूटां दे फर्दे जिहड़े रेट ने वह फिक्स होंदे ने जी। जिवें असीं तां जी अपना मार्जिन रखना भी इन्ने दा सूट हो गया, इन्ने वर्कर लै गया, इन्ने दी चुन्नी आई, इन्ने साडे डाई दे हो गए, इन्ने चुन्नी नूं गोटा लवाई दे लग गए, इन्ने दा अपना गोटा आ गया, सारा कुछ जोड़ के साडा कुछ परसेंटेज विच मार्जिन हुंदा उह असीं जोड़ लैंदे हां। जिवें हुण सिलाई दे लई इहदे विच बटन लग गए ने जी, पिछे जिप दित्ती होई है, ਇਹ ਜਿੱਪ ਲਵਾਉਣੀ ਹੈ ਜਾਂ ਨਾ ਲਗਵਾਉਣੀ ਹੈ ਤੁਸੀਂ ਮੈਨੂੰ ਨਾਪ 'ਤੇ ਲਿਖ ਕੇ ਭੇਜੋਗੇ। ਠੀਕ ਹੈ, ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ ਮੰਗਵਾ ਲਓ। ਲਓ ਜੀ, ਇਹ ਵੀ ਸੂਟ ਹੈ ਜਿੱਦਾਂ ਜਿਹੜਾ ਡਿਜ਼ਾਇਨ ਹੈ ਜੀ ਬਹੁਤ ਸੋਹਣਾ ਜੀ। ਮਸ਼ੀਨ ਦਾ ਕੰਮ ਕਰਵਾਓ ਚਾਹੇ ਤੁਸੀਂ ਆਰੀ ਦਾ ਜਾਂ ਹੈਂਡ ਦਾ, ਡਿਜ਼ਾਇਨ ਇੱਕ ਤੋਂ ਇੱਕ ਵੱਧ ਪਿਆ ਆਪਣੇ ਕੋਲ ਰਿਕਾਰਡ ਹੈ ਜੀ ਡਿਜ਼ਾਇਨਾਂ ਦਾ। ਅਗਰ ਤੁਸੀਂ ਜਾ ਕੇ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰੋਗੇ ਹੈ ਨਾ, ਤੁਸੀਂ ਹੈਰਾਨ ਹੋ ਜਾਓਗੇ, ਇੰਨੇ ਜ਼ਿਆਦਾ ਡਿਜ਼ਾਇਨ ਅਸੀਂ ਬਣਾ ਚੁੱਕੇ ਹਾਂ ਕਿਉਂਕਿ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲ ਰਿਹਾ, ਡਿਜ਼ਾਇਨਾਂ ਦੀ ਕੋਈ ਕਮੀ ਨਹੀਂ। ਅਤੇ ਸਾਨੂੰ ਐਵੇਂ ਵੀ ਹੁੰਦਾ ਹੈ ਨਾ, ਸਾਡੇ ਕੋਲ ਕੁਛ ਪਰਸੈਂਟ ਕਸਟਮਰ ਇਸ ਤਰ੍ਹਾਂ ਆਉਂਦੇ ਨੇ, ਜ਼ਿਆਦਾਤਰ ਚਾਰ ਕਸਟਮਰ ਆ ਕੇ ਕਹਿੰਦੇ ਨੇ ਜੀ ਤੁਸੀਂ ਆਪਣੀ ਪਸੰਦ ਦਾ ਬਣਾ ਦਿਓ, ਉਦੋਂ ਸਾਨੂੰ ਐਂ ਹੁੰਦਾ ਜੀ ਨਵੇਂ ਤੋਂ ਨਵਾਂ ਡਿਜ਼ਾਇਨ ਕਰੀਏ ਹੈ ਨਾ। ਬਾਕੀ ਜਿੰਨਾ 'ਚੋਂ ਪਸੰਦ ਆ ਤੁਸੀਂ ਇਹਨਾਂ 'ਚੋਂ ਕਰਵਾ ਲਿਓ। ਇਹ ਹੋ ਗਿਆ ਜੀ ਚਾਕਾਂ ਦਾ ਅਤੇ ਘੇਰ ਦਾ ਕੰਮ, ਬਹੁਤ ਸੋਹਣਾ ਨੈੱਕ ਦਾ ਕੰਮ ਆ ਜੀ, ਕਾਫੀ ਜ਼ਿਆਦਾ ਸੋਹਣਾ ਕੰਮ ਦਿੱਤਾ ਹੋਇਆ ਮਸ਼ੀਨ ਦਾ। ਬਹੁਤ ਪਿਆਰਾ ਫਿਨਿਸ਼ਿੰਗ ਦੇਖੋ ਜੀ, ਕਿੰਨੀ ਪਿਆਰੀ ਹੈ, ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ ਹੈ ਨਾ, ਅਤੇ ਬਾਂਹ ਦੇ ਉੱਪਰ ਕਾਫੀ ਜ਼ਿਆਦਾ ਸੋਹਣਾ ਕੰਮ ਆ ਗਿਆ, ਹੈਵੀ ਕੰਮ ਹੈ ਜੀ ਬਾਂਹ ਦੇ ਉੱਪਰ ਵੀ। ਇਹ ਲਓ, ਬਹੁਤ ਸੋਹਣਾ ਹੈਵੀ ਕੰਮ ਆ ਜੂਗਾ ਜੀ। ਅਤੇ ਇਹਦੇ ਨਾਲ ਆਪਾਂ ਸਲਵਾਰ ਪਲੇਨ ਹੈ ਜੀ, ਅਤੇ ਦੁਪੱਟਾ ਪਿਓਰ ਚਨੂਨ ਦਾ। ਇੱਥੇ ਉਹੀ ਗੱਲ ਫਿਰ ਆ ਕਿ 1000 ਵਧਾ ਲਓ ਜੀ, 1000 ਘਟਾ ਲਓ, ਅਤੇ ਜਿਹੜੇ ਸੂਟ ਦਾ ਰੇਟ ਆ ਜੀ ਵਿਦ ਵਰਕ 5500-6000 ਦੇ ਨੇੜੇ ਜਾਊਗਾ ਜੀ। ਸੇਮ ਤੁਸੀਂ ਕਰਵਾਉਣਾ ਜੇ ਪਿਓਰ ਚਨੂਨ ਦੇ ਦੁਪੱਟੇ 'ਤੇ ਲਾਉਂਗੇ ਜਾਊਂਗੇ ਜੀ ਤਾਂ 6800 ਦੇ ਨੇੜੇ, ਨਹੀਂ ਇਹ 5800-6000 ਦੇ, 5800 ਦਾ ਹੋਊਗਾ। ਪਰ ਕਹਿੰਦਾ ਮੈਂ ਤੁਹਾਨੂੰ ਰਫਲੀ ਜਿਹਾ ਐਸਟੀਮੇਟ ਦੱਸਦੀ ਹਾਂ, ਬਸ 100-200 ਇੱਧਰ ਉੱਧਰ ਹੋ ਸਕਦਾ। ਲਓ ਜੀ, ਕਿਉਂਕਿ ਜੀ ਕੰਮ ਕਾਫੀ ਜ਼ਿਆਦਾ, ਨੈੱਕ 'ਤੇ ਵੀ ਕੰਮ ਹੈ ਅਤੇ ਬਾਹਾਂ ਦੇ ਉੱਪਰ ਕਾਫੀ ਹੈਵੀ ਕੰਮ ਹੋ ਗਿਆ, ਘੇਰ ਦੇ ਉੱਪਰ ਕੰਮ ਹੋ ਗਿਆ, ਚਾਕਾਂ ਦੇ ਉੱਪਰ ਕੰਮ ਹੋ ਗਿਆ, ਫੈਬਰਿਕ ਵਧੀਆ ਲਾਇਆ, ਦੁਪੱਟਾ ਵਧੀਆ ਲਾ ਕੇ ਫੋਰ ਸਾਈਡ ਦੁਪੱਟਾ ਲਾਇਓ, ਅਤੇ ਫੋਰ ਸਾਈਡ ਦੁਪੱਟੇ ਨੂੰ ਵੀ ਕਾਫੀ ਜ਼ਿਆਦਾ ਕੰਮ ਆ ਗਿਆ, ਬਹੁਤ ਸੋਹਣਾ ਕੰਮ ਕੀਤਾ ਹੋਇਆ ਦੁਪੱਟੇ ਨੂੰ। ਇਹਦੇ ਨਾਲ ਨਾ ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਆ ਜਾਂਦੀ ਹੈ ਇਸ ਤਰ੍ਹਾਂ ਦਾ ਜਦੋਂ ਆਪਾਂ ਕੰਮ ਕਰਦੇ ਹਾਂ। 6000 ਦੇ ਨੇੜੇ ਦਾ ਰੇਟ ਰਹੂਗਾ ਜਾਂ 5800-6000 ਜੀ। ਠੀਕ ਹੈ, ਬਿਨਾਂ ਸਿਲਾਈ ਤੋਂ। ਲਓ ਜੀ, ਇੱਕ ਡਿਜ਼ਾਇਨ ਤੁਹਾਨੂੰ ਹੋਰ ਦਿਖਾ ਦਈਏ, ਦੇਖੋ ਵਾਈਨ ਸ਼ੇਡ 'ਤੇ ਹੋਇਆ ਹੋਇਆ, ਪਸ਼ਮੀਨੇ 'ਤੇ ਕਰਾਉਂਗੇ, ਇਹਨੇ ਵੀ ਬਣ ਬਣ ਕੇ ਆਉਣਾ, ਡਿਜ਼ਾਇਨ ਨੇ ਉੱਠਣਾ, ਬਹੁਤ ਸੋਹਣਾ ਲੱਗਣਾ ਇਹਨੇ, ਦੇਖੋ ਕਿੰਨਾ ਪਿਆਰਾ ਡਿਜ਼ਾਇਨ ਹੈ। ਚਾਕਾਂ ਦਾ ਕੰਮ ਹੈ ਜੀ, ਫੁੱਲ ਨੇ ਜਿਹੜੀ ਕਾਫੀ ਜ਼ਿਆਦਾ ਸੋਹਣੇ ਪਾਏ ਹੋਏ ਨੇ, ਅਤੇ ਅੰਦਰ ਸੈਂਟਰ ਦੇ ਵਿੱਚ ਬੂਟੀ ਹੈ, ਨੈੱਕ ਦਾ ਕੰਮ ਆ ਗਿਆ, ਕਾਫੀ ਜ਼ਿਆਦਾ ਸੋਹਣਾ ਨੈੱਕ ਦੇ ਉੱਪਰ ਕਰਿਆ ਹੋਇਆ। ਠੀਕ ਹੈ ਜੀ, ਅਤੇ ਸਲਵਾਰ ਪਲੇਨ ਹੈ ਜੀ, ਨਾਲ ਦੁਪੱਟਾ ਰੱਖਿਆ ਆਪਾਂ, ਇਹਦੇ ਨਾਲ ਇੱਕ ਪਿਸਤਾ ਕਲਰ ਦਾ ਦੁਪੱਟਾ ਲਾ ਦਿੱਤਾ, ਅਤੇ ਇਹਦੇ ਨਾਲ ਬਹੁਤ ਸੋਹਣੀ ਲੇਸ ਦਿੱਤੀ ਹੋਈ ਆ, ਪਿਓਰ ਚਨੂਨ ਦਾ ਦੁਪੱਟਾ, ਉਹੀ ਮੁੜ ਕੇ ਗੱਲ ਆ ਜਾਂਦੀ ਹੈ ਜੀ। ਅਗਰ ਤੁਸੀਂ ਕਰਵਾਉਂਗੇ ਇਹਨੂੰ ਇਹਦੇ ਨਾਲ ਕਰਵਾਉਂਗੇ ਸੈਮੀ ਚਨੂਨ ਦੇ ਦੁਪੱਟੇ ਨਾਲ, 4041-4100 ਰੁਪਏ ਦਾ ਰੇਟ ਰਹੂਗਾ, 4000 ਦੇ ਨੇੜੇ, ਪਿਓਰ ਚਨੂਨ ਦੇ ਦੁਪੱਟੇ ਨਾਲ 5000 ਦੇ ਨੇੜੇ ਲੱਗ ਚੁੱਕਾ। ਠੀਕ ਹੈ, ਲਓ ਜੀ, ਜਿਹੜਾ ਸੂਟ ਪਸੰਦ ਹੈ ਜੀ ਉਹਦਾ ਸਕਰੀਨਸ਼ਾਟ ਲੈ ਸਕਦੇ ਹੋ ਅਤੇ ਸੂਟ ਤਿਆਰ ਕਰਵਾ ਸਕਦੇ ਹੋ। ਅਤੇ ਚਲੋ ਠੀਕ ਹੈ ਜੀ, ਕਾਫੀ ਜ਼ਿਆਦਾ ਤੁਹਾਨੂੰ ਡਿਜ਼ਾਇਨ ਦਿਖਾਏ ਨੇ, ਕਾਫੀ ਜ਼ਿਆਦਾ ਤੁਹਾਨੂੰ ਕੱਪੜੇ ਬਾਰੇ ਦੱਸਿਆ ਵੀ ਤੁਸੀਂ ਇਸ ਕੱਪੜੇ 'ਤੇ ਕਰਵਾ ਸਕਦੇ ਹੋ। ਮੈਨੂੰ ਨਹੀਂ ਲੱਗਦਾ ਹੁਣ ਤੁਹਾਨੂੰ ਕਿਸੇ ਕਿਸਮ ਦੀ ਕਨਫਿਊਜ਼ਨ ਰਹੀ ਹੋਊਗੀ। ਕਾਫੀ ਭੈਣ ਭਾਈ ਕਹਿੰਦੇ ਨੇ ਜੀ ਅਸੀਂ ਇਕੱਲਾ ਸੂਟ ਸਿਲਾਈ ਕਰਾਉਣਾ ਹੈ, ਕਾਫੀ ਭੈਣ ਭਾਈ ਕਹਿੰਦੇ ਨੇ ਅਸੀਂ ਕੱਪੜਾ ਆਪਦਾ ਦੇਵਾਂਗੇ, ਅਸੀਂ ਕਢਾਈ ਕਰਾਉਣਾ ਜੀ, ਆਪਾਂ ਇਸ ਤਰ੍ਹਾਂ ਕੰਮ ਨਹੀਂ ਕਰਦੇ, ਫੈਬਰਿਕ ਵੀ ਆਪਣਾ ਹੁੰਦਾ, ਸਾਰਾ ਕੁਛ ਆਪਣਾ ਹੁੰਦਾ, ਤੁਸੀਂ ਦੁਪੱਟੇ ਤੋਂ ਬਿਨਾਂ ਆਪਣੇ ਤੋਂ ਮੰਗਵਾ ਸਕਦੇ ਹੋ। ਠੀਕ ਹੈ, ਅਗਰ ਤੁਸੀਂ ਇਸ ਤਰ੍ਹਾਂ ਕੰਮ ਕਰਾਉਣਾ ਹੁੰਦਾ ਹੈ ਨਾ ਵੀ ਇਸ ਤਰ੍ਹਾਂ ਜੀ ਕੱਪੜਾ ਆਪਣਾ ਦੇਵਾਂਗੇ, ਅਸੀਂ ਕਢਾਈ ਕਰਵਾਵਾਂਗੇ, ਬਾਜ਼ਾਰ ਦੇ ਵਿੱਚ ਬਹੁਤ ਸਾਰੇ ਬੈਠੇ ਨੇ ਹੈ ਨਾ ਵਰਕਰ ਜੋ ਕਢਾਈ ਕਰਦੇ ਨੇ, ਤੁਸੀਂ ਉੱਥੇ ਜਾ ਕੇ ਪਤਾ ਕਰ ਸਕਦੇ ਹੋ ਅਤੇ ਉਹਨਾਂ ਦੇ ਨਾਲ ਰੇਟ ਵਗੈਰਾ ਕਰਕੇ ਤੁਸੀਂ ਉੱਥੇ ਆਪਣੀ ਕਢਾਈ ਹੈ ਜਿਹੜੀ ਕਰਵਾ ਸਕਦੇ ਹੋ। ਆਪਣੇ ਕੋਲ ਆਪਾਂ ਫੈਬਰਿਕ ਵੀ ਆਪਦਾ ਲਾ ਕੇ ਕੰਮ ਕਰਦੇ ਹਾਂ ਜੀ, ਕਿਉਂਕਿ ਆਪਣਾ ਬੁਟੀਕ ਦਾ ਕੰਮ ਹੈ। ਕਿ ਇਸ ਕਰਕੇ ਜੇ ਤੁਸੀਂ ਇਸ ਤਰ੍ਹਾਂ ਕਰਨਾ ਹੈਗਾ ਵੀ ਨਹੀਂ ਜਿਸ ਦਾ ਕੱਪੜਾ ਆਪਣਾ ਦੇਵਾਂਗੇ, ਆਪਣੇ ਬਾਜ਼ਾਰ ਦੇ ਵਿੱਚ ਹਰ ਸ਼ਹਿਰ ਦੇ ਵਿੱਚ 10-10-20-20 ਵਰਕਰ ਬੈਠੇ ਹੋਣਗੇ, ਤੁਸੀਂ ਉੱਥੇ ਜਾ ਕੇ ਡਿਜ਼ਾਇਨ ਦਿਖਾ ਕੇ ਉਹਨਾਂ ਤੋਂ ਕਰਵਾ ਸਕਦੇ ਹੋ। ਅਤੇ ਚਲੋ ਠੀਕ ਹੈ ਜੀ, ਆਪਾਂ ਅੱਜ ਵਾਲੀ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ, ਕੱਲ੍ਹ ਨੂੰ ਨਵੇਂ ਸੂਟਾਂ ਅਤੇ ਰੰਗਾਂ ਦੇ ਨਾਲ ਮਿਲਦੇ ਹਾਂ, ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਤੁਹਾਡੀ ਲਾਈਫ ਵਿੱਚ ਖੁਸ਼ੀਆਂ ਦੇ ਰੰਗ ਭਰ ਕੇ ਰੱਖੇ, ਤੁਸੀਂ ਸੋਹਣੇ ਸੋਹਣੇ ਰੰਗ ਪਾਉਂਦੇ ਰਹੋ, ਹੰਢਾਉਂਦੇ ਰਹੋ। ਠੀਕ ਹੈ ਜੀ, ਫਿਰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ।